ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਮੋਨਿਕਾ ਤੁਹਾਡੇ ਸਾਰਿਆਂ ਦੇ ਲਈ ਇੱਕ ਵਾਰ ਫਿਰ ਹਾਜ਼ਰ ਹਾਂ ਅੱਜ ਦੀ ਅਹਿਮ ਖਬਰ ਲੈ ਕੇ। ਰਾਜੇਵਾਲ ਵੱਲੋਂ ਮਾਫੀ ਮੰਗਣ ਤੋਂ ਬਾਅਦ ਬੋਲੇ ਦੀਪ ਸਿੱਧੂ। ਹੁਣ ਗੱਲ ਕਰਦੇ ਹਾਂ ਵਿਸਥਾਰ ਦੇ ਵਿੱਚ। 26 ਜਨਵਰੀ ਦੀ ਹਿੰਸਾ ਨੂੰ ਲੈ ਕੇ ਰਾਜੇਵਾਲ ਵੱਲੋਂ ਮਾਫੀ ਮੰਗੀ ਗਈ ਸੀ ਅਤੇ ਜਿਸ ਦੇ ਉੱਤੇ ਦੀਪ ਸਿੱਧੂ ਨੇ ਆਪਣੀਆਂ ਕੁਝ ਗੱਲਾਂ ਰੱਖੀਆਂ ਹਨ ਅਤੇ ਆਪਣੇ ਕੁਝ ਬਿਆਨ ਰੱਖੇ ਹਨ। ਇੱਥੇ ਤੁਹਾਨੂੰ ਦੱਸ ਦਈਏ ਕਿ 26 ਜਨਵਰੀ ਤੋਂ ਬਾਅਦ ਹੋਈ ਹਿੰਸਾ ਨੂੰ ਲੈ ਕੇ ਅਤੇ ਹਿੰਸਾ ਦੇ ਮਾਮਲੇ ਦੇ ਵਿੱਚ ਦੀਪ ਸਿੱਧੂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਗ੍ਰਿਫਤਾਰ ਹੋਣ ਤੋਂ ਪਹਿਲਾਂ ਦੀਪ ਸਿੱਧੂ ਸੋਸ਼ਲ ਮੀਡੀਆ ਤੇ ਐਕਟਿਵ ਸਨ ਅਤੇ ਦੀਪ ਸਿੱਧੂ ਵੱਲੋਂ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਕੁਛ ਨਾ ਕੁਛ ਸ਼ੇਅਰ ਕੀਤਾ ਜਾ ਰਿਹਾ ਸੀ, ਜਿਸ ਦੇ ਵਿੱਚੋਂ ਸਾਨੂੰ ਉਹਨਾਂ ਦੀ ਇੱਕ ਸ਼ੇਅਰ ਕੀਤੀ ਹੋਈ ਕਲਿੱਪ ਮਿਲੀ ਹੈ ਅਤੇ ਜਿਹੜੀ ਕਲਿੱਪ ਮੈਂ ਅੱਜ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਨ ਜਾ ਰਹੀ ਹਾਂ, ਜਿਸ ਦੇ ਵਿੱਚ ਦੀਪ ਸਿੱਧੂ ਨੇ 26 ਜਨਵਰੀ ਨੂੰ ਹੋਈ ਹਿੰਸਕ ਮਾਹੌਲ ਦੇ ਮਾਮਲੇ ਵਿੱਚ ਅਤੇ 26 ਜਨਵਰੀ ਨੂੰ ਨਿਸ਼ਾਨ ਸਾਹਿਬ ਚਲਾਉਣ ਦੇ ਮਾਮਲੇ ਦੇ ਵਿੱਚ ਉਹਨਾਂ ਨੇ ਕੁਛ ਆਪਣੀਆਂ ਗੱਲਾਂ ਰੱਖੀਆਂ ਹਨ, ਉਹਨਾਂ ਨੇ ਆਪਣੇ ਕੁਛ ਬਿਆਨ ਰੱਖੇ ਹਨ ਜੋ ਇਸ ਸਾਰਾ ਕੁਛ ਇਸ ਕਲਿੱਪ ਦੇ ਵਿੱਚ ਮੈਂ ਅੱਜ ਤੁਹਾਨੂੰ ਦਿਖਾਉਂਗੀ ਅਤੇ ਜੋ ਤੁਹਾਡੇ ਸਾਰਿਆਂ ਦੇ ਨਾਲ ਅੱਜ ਮੈਂ ਇਹ ਕਲਿੱਪ ਸ਼ੇਅਰ ਕਰੂੰਗੀ। ਜਿਵੇਂ ਅੱਜ ਮੋਦੀ ਕਹਦੇ ਵੀ ਤੁਸੀਂ ਐਂ ਕਰੋ, ਆਪਦੀ ਪਛਾਣ ਨੂੰ, ਆਪਦੀ ਆਈਡੈਂਟੀ ਨੂੰ, ਆਪਦੀ ਪੰਜਾਬੀਅਤ ਨੂੰ ਡਾਇਲਿਊਟ ਕਰ ਦਿਓ, ਮੈਂ ਤੁਹਾਨੂੰ ਤੁਹਾਡੀ ਜਿੱਤ ਦੇ ਦਿੰਦਾ। ਸਾਨੂੰ ਫਿਰ ਮਨਜ਼ੂਰ ਨਹੀਂ ਹੈ ਨਾ, ਜਿੱਤ ਤਾਂ ਸਾਨੂੰ ਸਾਡੀ ਪਛਾਣ ਦੇ ਨਾਲ ਹੀ ਚਾਹੀਦੀ ਆ। ਸੋ ਇਸ ਕਰਕੇ ਜਿਹੜੀ ਗੱਲ, ਜਿਹੜੇ ਨਿਸ਼ਾਨ ਸਾਹਿਬ ਦੀ ਗੱਲ ਕੀਤੀ ਗਈ ਸੀ, ਉਹ ਗੱਲ ਹੀ ਬਹੁਤ ਵੱਡੀ ਸੀ ਅਤੇ ਮੇਰਾ ਰਿਐਕਸ਼ਨ ਕਿਸੇ ਭੜਕਾਹਟ ਚੋਂ ਨਹੀਂ ਉਹ ਨਿਕਲਿਆ ਸੀ ਜਾਂ ਕਿਸੇ ਨਿੱਜੀ ਵੈਰ ਵਿਰੋਧ ਚੋਂ ਨਹੀਂ ਨਿਕਲਿਆ ਸੀ। ਮੇਰੇ 'ਤੇ ਤਾਂ ਬੜੇ ਸਮੇਂ ਦੇ ਅਟੈਕ ਹੋ ਰਹੇ ਆ, ਸ਼ਬਦਾਂ ਦੇ ਅਟੈਕ ਵੀ ਹੋ ਰਹੇ ਆ ਅਤੇ ਸਾਜਿਸ਼ਾਂ ਵੀ ਘੜੀਆਂ ਜਾ ਰਹੀਆਂ। ਮੈਂ ਕਦੇ ਨਹੀਂ ਬੋਲਦਾ ਔਰ ਮੈਂ ਇਹ ਬੋਲਣ 'ਚ ਵਿਸ਼ਵਾਸ ਵੀ ਨਹੀਂ ਰੱਖਦਾ। ਆਪਾਂ ਇੱਕ ਸੰਘਰਸ਼ 'ਚ ਇਕੱਠੇ ਹਾਂ ਅਤੇ ਇਕੱਠੇ ਲੜਦੇ ਰਹਾਂਗੇ ਅਤੇ ਇਹ ਵੀ ਗੱਲ ਪੱਕੀ ਆ। ਪਰ ਤੁਸੀਂ ਸਾਡੀ ਪਛਾਣ ਨੂੰ ਡਾਇਲਿਊਟ ਕਰਕੇ ਜੇ ਕਹੋਗੇ ਵੀ ਨਿਸ਼ਾਨ ਸਾਹਿਬ ਲਾ ਲਓ, ਉਦੋਂ ਬਾਅਦ ਫਿਰ ਜਿੱਤ ਸਾਡੇ ਲਈ ਕਿਸੇ ਕੰਮ ਦੀ ਨਹੀਂ ਆ, ਇਹ ਦੇਖਣ ਦਾ ਨਜ਼ਰੀਆ। ਸੋ ਇਹ ਸੀ ਅੱਜ ਦੀ ਕਲਿੱਪ ਜੋ ਦੀਪ ਸਿੱਧੂ ਵੱਲੋਂ, ਜਿਸ ਦੇ ਵਿੱਚ ਦੀਪ ਸਿੱਧੂ ਵੱਲੋਂ ਆਪਣੇ ਪੱਖ ਰੱਖੇ ਗਏ ਸਨ ਅਤੇ 26 ਜਨਵਰੀ ਨੂੰ ਹੋਈ ਹਿੰਸਾ ਦੇ ਮਾਮਲੇ ਦੇ ਵਿੱਚ ਉਹਨਾਂ ਦੇ ਕੁਛ ਬਿਆਨ ਸਨ। ਸੋ ਜੇਕਰ ਤੁਹਾਡਾ ਵੀ ਇਸ ਕਲਿੱਪ ਨੂੰ ਲੈ ਕੇ ਕੋਈ ਕਮੈਂਟ ਹੈ ਜਾਂ ਤੁਹਾਡੇ ਵੀ ਕੋਈ ਸੁਝਾਅ ਹੈ ਤਾਂ ਤੁਸੀਂ ਨੀਚੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸ ਸਕਦੇ ਹੋ। ਸੋ ਮੈਂ ਇੱਦਾਂ ਦੀਆਂ ਕੁਝ ਹੋਰ ਅਪਡੇਟਸ ਲੈ ਕੇ, ਇੱਦਾਂ ਦੀਆਂ ਕੁਝ ਹੋਰ ਖਬਰਾਂ ਲੈ ਕੇ ਤੁਹਾਡੇ ਰੂਬਰੂ ਹੁੰਦੀ ਰਹਾਂਗੀ। ਹੁਣ ਮੈਨੂੰ ਦਿਓ ਆਗਿਆ। ਧੰਨਵਾਦ।